ਕਾਲ ਜੀ ਮੈਂ ਹਰਨਬੀਰ ਸਿੰਘ ਰਾਣਾ ਵੱਡੀ ਖਬਰ ਆ ਰਹੀ ਹੈ ਲੱਖਾ ਸਿਧਾਣਾ ਦਾ ਫੇਸਬੁੱਕ ਪੇਜ ਬੰਦ ਹੋ ਗਿਆ ਹੈ ਫੇਸਬੁੱਕ ਤੇ ਇਹ ਪੇਜ ਹੁਣ ਬੰਦ ਹੋ ਗਿਆ ਹੈ ਵੱਡੀ ਖਬਰ ਦੱਸ ਦਿੰਦੇ ਹਾਂ ਕਿ ਲੱਖਾ ਸਿਧਾਣਾ ਮਹਿਰਾਜ ਦੇ ਵਿੱਚ ਰੈਲੀ ਕਰਦੇ ਨੇ 23 ਤਰੀਕ ਨੂੰ ਤਾਂ ਉਸ ਤੋਂ ਬਾਅਦ ਅੱਜ ਜਿਹੜੀ ਇਹ ਖਬਰ ਆ ਰਹੀ ਹੈ ਕਿ ਲੱਖਾ ਸਿਧਾਣਾ ਦਾ ਫੇਸਬੁੱਕ ਪੇਜ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ ਹੈ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਸੋਸ਼ਲ ਮੀਡੀਆ ਤੇ ਫੇਸਬੁੱਕ ਯੂਜ਼ ਕਰਦੇ ਹੋ ਤਾਂ ਫੇਸਬੁੱਕ ਤੇ ਲੱਖਾ ਸਿਧਾਣਾ ਨੂੰ ਜਦੋਂ ਸਰਚ ਕੀਤਾ ਜਾਂਦਾ ਤਾਂ ਉਹਨਾਂ ਦਾ ਪੇਜ ਪਹਿਲਾਂ ਚੱਲ ਰਿਹਾ ਸੀਗਾ ਕਾਫੀ ਉਹਨਾਂ ਦੀ ਫੈਨ ਫਾਲੋਇੰਗ ਸੀਗੀ ਤੇ ਉਹ ਅਕਸਰ ਆਪਣੇ ਫੇਸਬੁੱਕ ਪੇਜ ਤੋਂ ਲਾਈਵ ਵੀ ਹੁੰਦੇ ਰਹੇ ਨੇ 23 ਫਰਵਰੀ ਨੂੰ ਉਹ ਰਾਤ ਨੂੰ ਵੀ ਆਪਣੇ ਪੇਜ ਤੇ ਲਾਈਵ ਹੋਏ ਪਰ ਉਸ ਤੋਂ ਬਾਅਦ ਹੁਣ ਉਹਨਾਂ ਦਾ ਪੇਜ ਜਿਹੜਾ ਇਹ ਬੰਦ ਕਰ ਦਿੱਤਾ ਗਿਆ ਹੈ ਫੇਸਬੁੱਕ ਤੋਂ ਤਾਂ ਵੱਡੀ ਖਬਰ ਹੈ ਕਿ ਲੱਖਾ ਸਿਧਾਣਾ ਜਿਹੜੇ ਨੇ ਉਹ ਲਾਲ ਕਿਲਾ ਹਿੰਸਾ ਮਾਮਲੇ ਦੇ ਵਿੱਚ ਉਹਨਾਂ ਤੇ ਇਲਜ਼ਾਮ ਨੇ ਅਤੇ ਉਹਨਾਂ ਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ ਪਰ ਹੁਣ ਉਹਨਾਂ ਦਾ ਫੇਸਬੁੱਕ ਪੇਜ ਵੀ ਬੰਦ ਕਰ ਦਿੱਤਾ ਗਿਆ ਹਾਲਾਂਕਿ ਲੱਖਾ ਸਿਧਾਣਾ ਤੇ 1 ਲੱਖ ਦਾ ਇਨਾਮ ਵੀ ਰੱਖਿਆ ਗਿਆ ਹੈ ਲੱਖਾ ਸਿਧਾਣਾ ਤੇ 1 ਲੱਖ ਦਾ ਇਨਾਮ ਰੱਖਿਆ ਗਿਆ ਹੈ ਜੇ ਕੋਈ ਸੂਚਨਾ ਦਿੰਦਾ ਹੈ ਜਾਣਕਾਰੀ ਦਿੰਦਾ ਹੈ ਪਰ ਲੱਖਾ ਸਿਧਾਣਾ ਹਾਲੇ ਜਿਹੜੇ ਨੇ ਗ੍ਰਿਫਤਾਰ ਨਹੀਂ ਹੋਏ ਹੈਗੇ ਅਤੇ ਉਹ 23 ਫਰਵਰੀ ਨੂੰ ਰੈਲੀ ਕਰਨ ਮਹਿਰਾਜ ਪਹੁੰਚੇ ਸੀਗੇ ਬਠਿੰਡਾ ਦੇ ਰਾਮਪੁਰਾ ਫੂਲ ਦੇ ਪਿੰਡ ਮਹਿਰਾਜ ਦੇ ਵਿੱਚ ਵੱਡੀ ਰੈਲੀ ਹੋਈ ਜਿਸ ਤੋਂ ਬਾਅਦ ਉਹ ਉੱਥੋਂ ਚਲੇ ਗਏ ਤੇ ਹੁਣ ਜਿਹੜੀ ਖਬਰ ਹੈ ਇਹ ਹੈ ਕਿ ਲੱਖਾ ਸਿਧਾਣਾ ਜਿਸ ਪੇਜ ਤੋਂ ਲਾਈਵ ਹੁੰਦੇ ਸਨ ਉਹ ਪੇਜ ਹੀ ਬੰਦ ਕਰ ਦਿੱਤਾ ਗਿਆ ਤਾਂ ਸਵਾਲ ਇਹ ਉੱਠ ਰਹੇ ਨੇ ਕਿ ਇਹ ਪੇਜ ਕਿਉਂ ਬੰਦ ਕੀਤਾ ਗਿਆ ਇਸ ਦੇ ਪਿੱਛੇ ਕਾਰਨ ਕੀ ਨੇ ਕਿ ਇਹ ਮਿਨਿਸਟਰੀ ਦੇ ਵੱਲੋਂ ਬੰਦ ਕਰਵਾਇਆ ਗਿਆ ਹੈ ਜਾਂ ਇਹ ਰਿਪੋਰਟ ਕਰਕੇ ਬੰਦ ਕਰਵਾਇਆ ਗਿਆ ਹੈ ਕਿ ਇਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਫਰੀਡਮ ਆਫ ਸਪੀਚ ਰਾਈਟ ਐਕਸਪ੍ਰੈਸ਼ਨ ਆਫ ਰਾਈਟ ਜਿਹੜਾ ਹੈ ਉਹਦੇ ਪਾਬੰਦੀ ਲੱਗ ਰਹੀ ਹੈ ਤਾਂ ਸਵਾਲ ਇਹੀ ਹੈ ਸੋਸ਼ਲ ਮੀਡੀਆ ਤੇ ਜਿਹੜਾ ਫੇਸਬੁੱਕ ਅਕਾਊਂਟ ਹੈ ਪੇਜ ਹੈ ਲੱਖਾ ਸਿੰਘ ਸਿਧਾਣਾ ਦਾ ਉਹ ਬੰਦ ਕਰ ਦਿੱਤਾ ਗਿਆ ਲੱਖਾ ਸਿਧਾਣਾ ਤੇ ਲਾਲ ਕਿਲਾ ਹਿੰਸਾ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਸੀ 1 ਲੱਖ ਦਾ ਇਨਾਮ ਵੀ ਦਿੱਲੀ ਪੁਲਿਸ ਦੇ ਵੱਲੋਂ ਰੱਖਿਆ ਗਿਆ ਸੀਗਾ ਪਰ ਲੱਖਾ ਸਿਧਾਣਾ ਹਾਲੇ ਗ੍ਰਿਫਤਾਰ ਨਹੀਂ ਹੋਏ ਹੈਗੇ ਤੇ ਹੁਣ ਉਹਨਾਂ ਦਾ ਫੇਸਬੁੱਕ ਪੇਜ ਵੀ ਬੰਦ ਕੀਤਾ ਗਿਆ ਹੈ ਸੋ ਵੱਡੀ ਖਬਰ ਹੈ ਕਿ ਲੱਖਾ ਸਿਧਾਣਾ ਦਾ ਫੇਸਬੁੱਕ ਅਕਾਊਂਟ ਆ ਜਿਹੜਾ ਬੰਦ ਕੀਤਾ ਗਿਆ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਏਕਤਾ ਮੋਰਚਾ ਦੇ ਕਈ ਟਵਿੱਟਰ ਅਕਾਊਂਟ ਜਿਹੜੇ ਨੇ ਉਹ ਵੀ ਸਮੇਂ-ਸਮੇਂ ਤੇ ਬੰਦ ਕੀਤੇ ਜਾਂਦੇ ਰਹੇ ਨੇ ਫੇਸਬੁੱਕ ਪੇਜ ਵੀ ਕਈ ਵਾਰ ਬੰਦ ਕੀਤੀ ਗਈ ਟਵਿੱਟਰ ਜਿਹੜਾ ਅਟ੍ਰੈਕਟਡ ਟੂ ਟਵਿੱਟਰ ਹੈ ਜਾਂ ਹੋਰ ਕਿਸਾਨੀ ਨਾਲ ਜੁੜੇ ਹੋਏ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹ ਵੀ ਬੰਦ ਕੀਤੇ ਗਏ ਸਨ ਪਰ ਹੁਣ ਲੱਖਾ ਸਿਧਾਣਾ ਦਾ ਫੇਸਬੁੱਕ ਪੇਜ ਜਿਹੜਾ ਬੰਦ ਕੀਤਾ ਗਿਆ ਜਿਸ ਤੇ ਸਵਾਲ ਉੱਠ ਰਹੇ ਨੇ ਲੱਖਾ ਸਿਧਾਣਾ ਦੇ ਜਿਹੜੇ ਪ੍ਰਸ਼ੰਸਕ ਨੇ ਜਿਹੜੇ ਫਾਲੋਅਰ ਨੇ ਉਹ ਵੀ ਇਹ ਸਵਾਲ ਚੁੱਕ ਰਹੇ ਨੇ ਕਿ ਆਖਿਰ ਇਹ ਪੇਜ ਕਿਉਂ ਬੰਦ ਕੀਤਾ ਗਿਆ ਹੈ ਤਾਂ ਹਾਲੇ ਦੇਖਣਾ ਹੋਏਗਾ ਕਿ ਇਸ ਦੇ ਪਿੱਛੇ ਕਾਰਨ ਕੀ ਨੇ ਕਿਸ ਦੀ ਸ਼ਿਕਾਇਤ ਤੇ ਇਹ ਪੇਜ ਜਿਹੜਾ ਇਹ ਬੰਦ ਕਰਵਾਇਆ ਗਿਆ ਹੈ ਫਿਲਹਾਲ ਇਸ ਅਪਡੇਟ ਚ ਇੰਨਾ ਹੀ ਮੈਨੂੰ ਦਿਓ ਇਜਾਜ਼ਤ ਧੰਨਵਾਦ